ਅੱਜ ਆ ਮੈਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਆ। ਇਹ ਛੱਲਿਆਂ ਵਾਲਾ ਡਿਜ਼ਾਈਨ ਆ। ਵੇਖੋ ਇਸ ਤਰ੍ਹਾਂ ਛੱਲੇ ਛੱਲੇ ਬਣਦੇ ਜਾਂਦੇ ਇਹਦੇ। ਇਹ ਬਣਾਉਣ 'ਚ ਬਹੁਤ ਆਸਾਨ ਤਰੀਕੇ ਨਾਲ ਡਿਜ਼ਾਈਨ ਬਣਦਾ ਹੈ। 2 ਸਲਾਈਆਂ ਦਾ ਡਿਜ਼ਾਈਨ ਹੈ ਤੇ 2 ਫੰਦਿਆਂ ਦਾ ਹੀ ਡਿਜ਼ਾਈਨ ਹੈ। ਇਹ ਜਦੋਂ ਵੀ ਤੁਸੀਂ ਡਿਜ਼ਾਈਨ ਸ਼ੁਰੂ ਕਰਨਾ ਵਾ 2-2 ਦੇ ਹਿਸਾਬ ਨਾਲ ਫੰਦੇ ਪਾ ਕੇ ਫਿਰ ਇਹ ਡਿਜ਼ਾਈਨ ਸ਼ੁਰੂ ਕਰਨਾ ਵਾ। 2-2 ਦੇ ਹਿਸਾਬ ਨਾਲ ਫੰਦੇ ਪਾ ਕੇ ਪਹਿਲੀ ਸਿਲਾਈ ਆਪਾਂ ਸਿੱਧੀ ਚੜਾਵਾਂਗੇ। ਇਹ ਉਲਟੀ ਸਿਲਾਈ ਤੇ ਡਿਜ਼ਾਈਨ ਬਣਦਾ ਹੈ। ਹੁਣ ਆ ਵੇਖੋ ਮੈਂ ਪਹਿਲੀ ਸਿਲਾਈ ਆ ਵੇਖੋ ਸਿੱਧੀ ਬਣਾਉਣ ਲੱਗੀ ਆ। ਇਹਦੇ ਵਾਸਤੇ ਤੁਸੀਂ ਉੱਨ ਜਿਹੜੀ ਹੈ ਬਿਲਕੁਲ ਪਲੇਨ ਵਾਲੀ ਉੱਨ ਜਿਹੜੀ ਹੋਵੇ ਉਹ ਲਿਓ। ਉਸ ਉੱਨ 'ਤੇ ਜ਼ਿਆਦਾ ਵਧੀਆ ਡਿਜ਼ਾਈਨ ਬਣਦਾ ਹੈ। ਜਿਨ 'ਤੇ ਥੋੜ੍ਹੀ ਜਿਹੀ ਲੂਈ ਹੋਵੇ ਜਾਂ ਤਾਰ ਹੋਵੇ ਉਹ ਉੱਨ ਨਾ ਵਰਤਿਓ ਇਸ ਡਿਜ਼ਾਈਨ 'ਤੇ। ਇਹ ਮੈਂ ਸਿੱਧੀ ਸਿਲਾਈ ਚੜਾ ਕੇ ਕੰਪਲੀਟ ਕਰ ਲਈ ਹੈ। ਹੁਣ ਉਲਟੀ ਸਿਲਾਈ 'ਤੇ ਡਿਜ਼ਾਈਨ ਬਣੂਗਾ। ਉਲਟੀ ਸਿਲਾਈ ਦੇ ਪਹਿਲੇ 2 ਫੰਦੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਨੂੰ ਕਰਕੇ ਹੁਣ ਆਹ 2 ਫੰਦਿਆਂ 'ਤੇ ਆਪਣਾ ਡਿਜ਼ਾਈਨ ਬਣੂਗਾ। ਇਸ ਤਰ੍ਹਾਂ ਸਿਲਾਈ ਪਾ ਕੇ ਆਪਾਂ ਇੰਜ ਵੱਲ ਪਾਉਣਾ 1 2 3 4 5 6 7 8 9 10 ਵੱਲ ਮੈਂ ਸਿਲਾਈ ਦੇ ਪਾ ਲਏ। ਫਿਰ 11ਵੇਂ ਵੱਲ 'ਤੇ ਇਸ ਤਰ੍ਹਾਂ ਆਪਾਂ ਫੰਦਾ ਬਣਾਵਾਂਗੇ। ਇਹਨੂੰ ਬਹੁਤ ਹੌਲੀ ਹੌਲੀ ਬਣਾਉਣਾ ਵਾ। ਹੋ ਸਕਦਾ ਪਹਿਲੀ ਵਾਰ 'ਚ ਤੁਹਾਡੇ ਕੋਲੋਂ ਨਾ ਬਣੇ। ਪ੍ਰੈਕਟਿਸ ਕਰੋਗੇ ਤੇ ਆਪਣੇ ਆਪ ਬੜੇ ਆਰਾਮ ਨਾਲ ਬਣ ਜਾਂਦਾ ਵਾ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਉਤਾਰ ਕੇ ਸਿਲਾਈ ਤੋਂ ਪੂਰੀ ਉਹਨਾਂ ਨੂੰ ਇਸ ਤਰ੍ਹਾਂ ਆਪਾਂ ਖਿੱਚ ਲੈਣਾ। ਫਿਰ ਇਹਨੂੰ ਹੌਲੀ ਹੌਲੀ ਇਸ ਤਰ੍ਹਾਂ ਖਿੱਚ ਕੇ ਜਿੰਨਾ ਕਿ ਤੁਸੀਂ ਆ ਇੱਥੋਂ ਛੱਲਾ ਬਣਾਉਣਾ ਵਾ ਓਨਾ ਇਹਨੂੰ ਰੱਖੋ। ਬਾਕੀ ਇਸ ਤਰ੍ਹਾਂ ਫਿਰ ਅਗਲਾ ਫੰਦਾ ਉਣ ਲੈਣਾ। ਆ ਵੇਖੋ ਫਿਰ ਧਾਗਾ ਅੱਗੇ ਕਰਕੇ 2 ਫੰਦੇ ਸਿੱਧੇ, ਧਾਗਾ ਪਿੱਛੇ ਕਰਕੇ ਫਿਰ ਆਪਾਂ ਫੰਦੇ 'ਚੋਂ ਇਸ ਤਰ੍ਹਾਂ ਸਿਲਾਈ ਪਾਵਾਂਗੇ ਉਣਨ ਵਾਸਤੇ। 1 2 3 4 5 6 7 8 9 10 ਵਾਰ ਦੇ ਕੇ ਫਿਰ ਆਪਾਂ ਇਸ ਤਰ੍ਹਾਂ ਇਹਨੂੰ ਕੱਢਾਂਗੇ। ਆ ਵੇਖੋ ਕਈ ਵਾਰੀ ਇਹ ਨਹੀਂ ਛੇਤੀ ਨਾਲ ਬਣਦਾ। ਜਦੋਂ ਪ੍ਰੈਕਟਿਸ ਹੋ ਜਾਏ ਫਿਰ ਤੇ ਮਿੰਟੋ ਮਿੰਟ ਹੀ ਡਿਜ਼ਾਈਨ ਬਣਦਾ ਜਾਂਦਾ ਵਾ। 1 2 3 4 5 6 7 8 9 10 1 2 3 4 5 6 7 8 9 10 ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣ ਗਿਆ। ਆਹ ਵਾਲਾ ਜਿਹੜਾ ਫੰਦਾ ਇਹਦੇ 'ਤੇ ਆਪਾਂ ਇੰਜ ਅੰਗੂਠਾ ਰੱਖ ਕੇ ਇਹਨੂੰ ਆਪਾਂ ਸਾਰੀ ਉਹਨਾਂ ਨੂੰ ਇੰਜ ਖਿਲਾਰ ਲਾਂਗੇ। ਫਿਰ ਉਹ ਧਾਗੇ ਨੂੰ ਖਿੱਚ ਕੇ ਆਪਾਂ ਇੰਜ ਖਿੱਚ ਲਾਂਗੇ। ਫਿਰ ਅਗਲੇ ਫੰਦੇ ਨੂੰ ਇਸ ਤਰ੍ਹਾਂ ਬੁਣਾਂਗੇ। ਇਹ ਆਪਣੇ ਵੇਖੋ ਛੱਲੇ ਬਣ ਗਏ। ਫਿਰ ਧਾਗਾ ਅੱਗੇ ਕਰਕੇ 2 ਫੰਦੇ ਸਿੱਧੇ ਉਲਟੇ, ਪਿੱਛੇ ਨੂੰ ਧਾਗਾ ਕਰਕੇ ਫਿਰ ਆਪਾਂ ਡਿਜ਼ਾਈਨ ਬਣਾਵਾਂਗੇ।
1 2 3 4 5 6 7 8 9 10 11वें वाल ਨੂੰ ਆਪਾਂ ਇਸ ਤਰ੍ਹਾਂ ਵਿੱਚੋਂ ਦੀ ਕੱਢਾਂਗੇ। ਆ ਦੇਖੋ ਇੰਜ ਆਪਾਂ ਸਾਰੀ ਉੱਨ ਖਿੱਚ ਕੇ ਇਹਨੂੰ ਇੰਜ ਆਪਾਂ ਛੱਲਾ ਬਣਾ ਲਿਆ। फिर 2 फंदे उल्टे, फिर अगले 2 फंदियां ते डिजाइन। 1 2 3 4 5 6 7 8 9 10 ਆ ਸਾਰੇ ਫੰਦੇ ਲਾ ਕੇ ਇਹਨੂੰ ਆਪਾਂ ਧਾਗੇ ਨੂੰ ਇੰਜ ਕਰ ਲਾਂਗੇ। ਆ ਜਿਹੜਾ ਆਪਣਾ ਹੈਗੀ ਉੱਨ ਜਿਹਦੇ ਨਾਲ ਆਪਾਂ ਬਣਾਉਣ ਡਏ ਉਹਨੂੰ ਇਸ ਤਰ੍ਹਾਂ ਹੌਲੀ ਹੌਲੀ ਖਿੱਚਾਂਗੇ। ਇੰਜ ਛੱਲਾ ਬਣ ਗਿਆ ਆਪਣਾ। ਦੋ ਫੰਦੇ ਉਲਟਿਆਂ ਤੋਂ ਬਾਅਦ ਫਿਰ ਆਪਾਂ 1 2 3 4 5 6 7 8 9 10 2 फंदे फिर उल्टे, अगले 2 फंदियां का अपना फिर डिजाइन बनूंगा। 1 2 3 4 5 6 7 8 9 10 11वीं वारी ਆਪਾਂ इस तरह ਕੱਢਾਂਗੇ। जे तुसीं छल्ला जिहड़ा इस तो वड्डा बनाना चाहुंदे हो फिर तुसीं 10 की जगह 12 13 वार भी पा सकते हो। लास्ट के 2 फंदे अपने उल्टे। देखो इस तरह अपना डिजाइन बन के तैयार हो गया। हुण सीधी सिलाई अपनी फिर सीधी आऊगी। इनू सारी नू सीधी चढ़ा के आप कंप्लीट करांगे। सीधी सिलाई में चढ़ा के कंप्लीट कर ली और उल्टी सिलाई। पहले 2 फंदे अपने उल्टे आउणगे, अगे आप इन्हां 2 फंदियां ते डिजाइन पाया ही। अगे अपने आ 2 फंदियां ते डिजाइन आया ही, इन्हां नूं भी आपां हुण उल्टे बनावांगे। ਜਿਹੜੇ ਆ 2 फंदे ਆਪਾਂ खाली ਵਿੱਚ ਸਿੰਪਲ उल्टे बनाए ही, इन्हां ते हुण आपां डिजाइन बनावांगे। एक 2 3 4 5 6 7 8 9 10 इंज खिंच के पाए बन गया। अगले 2 फंदे अपने उल्टे, ਜਿਹੜੇ फंदियां ਦੇ डिजाइन पिछली सिलाई ਦੇ बनाया ही वो उल्टे, अगले 2 फंदियां ते फिर डिजाइन। 1
दो तीन चार पाँच छे सत्त अठ नौ 10 एक दो तीन चार पाँच छे सत्त अठ नौ 10 अगले दो फंदे फिर अपने उल्टे इस तरह ही आप पूरी सिलाई कंप्लीट करांगे। एक दो तीन चार पाँच छे सत्त अठ नौ 10 अगले दो फंदे फिर उल्टे इंज आप पूरी सिलाई कंप्लीट करते हैं। इस तरह ये अपना डिज़ाइन बन के तैयार हो गया। हुण इस तरह ही उपर उपर इनू दराउंदे जाओ तो एक शानदार डिज़ाइन तैयार करते जाओ। ये बच्चों के स्वैटर ते डिज़ाइन बहुत वधिया लगता वा। जे अपनी गुड़िया का टॉप बनाना फ्राक बनानी उनते भी ये तुसीं पा सकते हो। बहुत वधिया डिज़ाइन लगूगा। ये डिज़ाइन तुसीं दो कलर च भी बना सकते हो, मल्टी कलर च भी बना सकते हो, तो एक रंग ते भी बना सकते हो। आ देखो इस तरह ही इनू हुण फिर सीधी सिलाई उपर प्लेन उल्टी सिलाई ते फिर डिज़ाइन आ जाऊगा। इस तरह इनू बार बार दोहराउंदे जाओ तो एक शानदार डिज़ाइन तैयार करते जाओ।